ਹਾਲੇਲੂਇਆ ਹਾਲੇਲੂਇਆ ਹਾਲੇਲੂਇਆ। ਸੱਚੇ ਤੇ ਸਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਸਭ ਨੂੰ ਖੁਦਾ ਬਾਪ ਇਸ ਯੋਗੇ ਸਮਝਿਆ ਕਿ ਪ੍ਰਭੂ ਅਸੀਂ ਅੱਜ ਇਸ ਸੁੰਦਰ ਅਤੇ ਪਵਿੱਤਰ ਦਿਨ ਨੂੰ ਦੇਖ ਸਕੀਏ। ਮੇਰੇ ਮਹਾਨ ਖੁਦਾ ਬਾਪ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ, ਸੱਚਮੁੱਚ ਤੁਸੀਂ ਆਪਣੀ ਵੱਡੀ ਦਇਆ ਅਤੇ ਵੱਡੀ ਕਿਰਪਾ ਦੇ ਨਾਲ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੇ ਨਾਲ ਇਕੱਠਿਆਂ ਕੀਤਾ, ਸ਼ਾਮਿਲ ਕੀਤਾ। ਸੱਚਮੁੱਚ ਮੇਰੇ ਜ਼ਿੰਦਾ ਪ੍ਰਭੂ, ਤੁਸੀਂ ਅਤ ਮਹਾਨ ਪਰਮੇਸ਼ੁਰ ਹੋ। ਪ੍ਰਭੂ ਜੀ, ਤੁਹਾਡੇ ਕੰਮ ਸਾਡੀਆਂ ਜੀਵਨਾਂ ਦੇ ਵਿੱਚ ਬਹੁਤ ਵੱਡੇ ਅਤੇ ਅਦਭੁਤ ਹਨ। ਪ੍ਰਭੂ ਜੀ, ਤੁਸੀਂ ਦਇਆ ਦੇ ਸਾਗਰ ਹੋ। ਖੁਦਾ ਬਾਪ, ਤੁਹਾਡੇ ਅੰਦਰ ਹਮੇਸ਼ਾ ਤੁਹਾਡੇ ਬੱਚਿਆਂ ਦੇ ਪ੍ਰਤੀ ਦਇਆ ਭਰੀ ਰਹਿੰਦੀ ਹੈ। ਤੁਸੀਂ ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦੇ, ਕਦੇ ਵੀ ਸਾਨੂੰ ਅਨਾਥ ਨਹੀਂ ਛੱਡਦੇ। ਹਮੇਸ਼ਾ ਆਪਣੇ ਪਵਿੱਤਰ ਫਤਿਹਮੰਦ ਸੱਜੇ ਹੱਥ ਦੇ ਨਾਲ ਸਾਨੂੰ ਸੰਭਾਲ ਕੇ ਰੱਖਦੇ ਹੋ ਮੇਰੇ ਜ਼ਿੰਦਾ ਪਰਮੇਸ਼ੁਰ ਜੀ। ਅੰਧਕਾਰ ਦੀਆਂ ਸਭ ਤਾਕਤਾਂ ਨੂੰ ਪ੍ਰਭੂ, ਤੁਸੀਂ ਸੱਚਮੁੱਚ ਸਾਡਿਆਂ ਰਾਹਾਂ ਦੇ ਵਿੱਚੋਂ ਖਤਮ ਕਰਦੇ ਹੋ ਮੇਰੇ ਜ਼ਿੰਦਾ ਪਰਮੇਸ਼ੁਰ ਜੀ। ਤੁਹਾਡਾ ਪਵਿੱਤਰ ਪਾਕ ਕਲਾਮ ਸਾਡੇ ਲਈ ਬਿਆਨ ਕਰਦਾ ਹੈ ਕਿ ਪ੍ਰਭੂ ਜੀ, ਤੁਸੀਂ ਸਾਡੇ ਨਾਲ ਬਹੁਤ ਵਧੀਕ ਪ੍ਰੇਮ ਕਰਦੇ ਹੋ। ਔਰ ਮੇਰੇ ਜ਼ਿੰਦਾ ਪਰਮੇਸ਼ੁਰ, ਸੱਚਮੁੱਚ ਤੁਹਾਡਾ ਪ੍ਰੇਮ ਨਿਸਵਾਰਥ ਅਤੇ ਸੱਚਾ ਪ੍ਰੇਮ ਹੈ। ਖੁਦਾ ਬਾਪ, ਅਸੀਂ ਆਪਣੀ ਇੱਛਾ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਇਕੱਠੇ ਨਹੀਂ ਹੋਏ। ਪ੍ਰਭੂ ਜੀ, ਇਹ ਤੁਹਾਡਾ ਪ੍ਰੇਮ ਸੀ ਜੋ ਤੁਸੀਂ ਸਾਨੂੰ ਸਭ ਨੂੰ ਵੱਖ ਵੱਖ ਜਗ੍ਹਾਵਾਂ ਦੇ ਉੱਪਰੋਂ ਲੈ ਕੇ ਆਏ। ਇਸ ਪ੍ਰਾਰਥਨਾ ਦੇ ਵਿੱਚ ਪ੍ਰਭੂ, ਤੁਸੀਂ ਸਾਨੂੰ ਸ਼ਾਮਿਲ ਕੀਤਾ, ਇੱਕ ਵੱਡੀ ਚੰਗਿਆਈ ਅਤੇ ਵੱਡੀ ਬਰਕਤ ਸਾਨੂੰ ਦੇਣ ਦੇ ਲਈ, ਕਿਉਂ ਜੋ ਮੇਰੇ ਜ਼ਿੰਦਾ ਪਰਮੇਸ਼ੁਰ, ਸਾਨੂੰ ਚੰਗਿਆਈ ਅਤੇ ਬਰਕਤ ਦੇਣ ਵਾਲੇ ਜ਼ਿੰਦਾ ਪਰਮੇਸ਼ੁਰ ਤੁਸੀਂ ਹੋ। ਔਰ ਖੁਦਾ ਬਾਪ, ਸੱਚਮੁੱਚ ਤੁਸੀਂ ਆਪਣੇ ਵਾਅਦਿਆਂ ਦੇ ਸੱਚੇ ਪਰਮੇਸ਼ੁਰ ਹੋ। ਪ੍ਰਭੂ ਜੀ, ਜੋ ਵੀ ਵਾਅਦੇ ਤੁਸੀਂ ਆਪਣੇ ਪਵਿੱਤਰ ਪਾਕ ਕਲਾਮ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਕੀਤੇ ਹਨ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਉਹ ਵਾਅਦੇ ਝੂਠੇ ਵਾਅਦੇ ਨਹੀਂ, ਉਹ ਵਾਅਦੇ ਸੱਚੇ ਵਾਅਦੇ ਹਨ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਤੁਸੀਂ ਕਿਹਾ, ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੇਰਾ ਪਵਿੱਤਰ ਆਤਮਾ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦਾ ਹੈ। ਖੁਦਾ ਬਾਪ, ਅਸੀਂ ਅੱਜ ਵਿਸ਼ਵਾਸ ਕਰਦੇ ਹਾਂ ਕਿ ਤੁਹਾਡਾ ਪਵਿੱਤਰ ਆਤਮਾ ਜਿਸ ਜਗ੍ਹਾ ਦੇ ਉੱਪਰ ਮੌਜੂਦ ਹੈ, ਸਾਡੀ ਪ੍ਰਾਰਥਨਾ ਨੂੰ, ਸਾਡੀ ਬੇਨਤੀ ਨੂੰ ਸੁਣ ਕੇ ਪੂਰੀਆਂ ਕਰਨ ਦੇ ਲਈ, ਕਿਉਂ ਜੋ ਮੇਰੇ ਜ਼ਿੰਦਾ ਪਰਮੇਸ਼ੁਰ, ਸੱਚਮੁੱਚ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੇਟੇ, ਤੁਹਾਡੀਆਂ ਬੇਟੀਆਂ ਹਮੇਸ਼ਾ ਤੁਹਾਨੂੰ ਹੀ ਪੁਕਾਰਨ। ਤੁਹਾਡੇ ਵਚਨ 'ਚ ਲਿਖਿਆ, ਤੂੰ ਦੁੱਖ ਦੇ ਵੇਲੇ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦੇਵਾਂਗਾ। ਪ੍ਰਭੂ, ਤੁਸੀਂ ਜੀਵਿਤ ਪਰਮੇਸ਼ੁਰ ਜੀ, ਔਰ ਖੁਦਾ ਬਾਪ, ਤੁਸੀਂ ਦੂਰ ਦੇ ਨਹੀਂ, ਤੁਸੀਂ ਨੇੜੇ ਦੇ ਪਰਮੇਸ਼ੁਰ ਜੀ। ਤੁਸੀਂ ਸਾਡੀ ਪ੍ਰਾਰਥਨਾ ਨੂੰ, ਬੇਨਤੀ ਨੂੰ ਨੇੜੇ ਹੋ ਕੇ ਸੁਣਦੇ ਜੀ। ਔਰ ਮੇਰੇ ਮਹਾਨ ਪਰਮੇਸ਼ੁਰ, ਸਾਡੀ ਹਰੇਕ ਪ੍ਰਾਰਥਨਾ ਦਾ ਤੁਸੀਂ ਸਾਨੂੰ ਉੱਤਰ ਦੇਣ ਵਾਲੇ ਜ਼ਿੰਦਾ ਪਰਮੇਸ਼ੁਰ ਹੋ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ ਕਿ ਮੈਂ ਦੁਖੀਏ ਦੇ ਦੁੱਖ ਨੂੰ ਕਦੇ ਵੀ ਤੁਸ਼ ਨਹੀਂ ਜਾਣਦਾ, ਨਾ ਉਹਨਾਂ ਦੇ ਜ਼ਖਮਾਂ ਤੋਂ ਕਿਣ ਕਰਦਾ ਹਾਂ, ਬਲਕਿ ਪਰਮੇਸ਼ੁਰ, ਤੁਹਾਡਾ ਆਤਮਾ ਉਹਨਾਂ ਦੇ ਦੁੱਖਾਂ ਨੂੰ ਸੁੱਖਾਂ ਦੇ ਵਿੱਚ ਬਦਲ ਦਿੰਦਾ ਹੈ, ਔਰ ਉਹਨਾਂ ਦੇ ਜ਼ਖਮਾਂ ਤੋਂ ਉਹਨਾਂ ਨੂੰ ਨਰੋਇਆ ਕਰਦਾ ਹੈ। ਕਿਉਂ ਜੋ ਪਰਮੇਸ਼ੁਰ, ਸੱਚਮੁੱਚ ਤੁਸੀਂ ਚੰਗਿਆਈ ਦੇਣ ਵਾਲੇ ਜ਼ਿੰਦਾ ਪਰਮੇਸ਼ੁਰ ਜੀ। ਮੇਰੇ ਮਹਾਨ ਖੁਦਾ ਬਾਪ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ, ਸੱਚਮੁੱਚ ਤੁਸੀਂ ਹਰ ਰੋਜ਼
ਸਾਨੂੰ ਖਾਣ ਦੇ ਲਈ ਭੋਜਨ ਦਿੰਦੇ ਹੋ, ਪਹਿਨਣ ਦੇ ਲਈ ਪ੍ਰਭੂ ਸਾਨੂੰ ਕੱਪੜੇ ਦਿੰਦੇ ਹੋ। ਸੁੰਦਰ ਸਾਹ ਖੁਦਾ ਬਾਪ ਜੋ ਕੇਵਲ ਸਾਨੂੰ ਤੁਹਾਡੇ ਵੱਲੋਂ ਹੀ ਮਿਲਦੇ ਹਨ, ਔਰ ਪਰਮੇਸ਼ੁਰ ਤੁਸੀਂ ਬੀਤੇ ਸਮੇਂ ਦੇ ਵਿੱਚ ਵੀ ਸਾਨੂੰ ਸੰਭਾਲਿਆ, ਸਾਡੇ ਪਰਿਵਾਰ ਨੂੰ ਸੰਭਾਲਿਆ, ਬੱਚਿਆਂ ਨੂੰ ਸੰਭਾਲਿਆ। ਪ੍ਰਭੂ ਜੀ ਰਾਹਾਂ ਦੇ ਵਿੱਚ ਵੀ ਤੁਸੀਂ ਸਾਡੀ ਮਦਦ ਅਤੇ ਸਹਾਇਤਾ ਕੀਤੀ, ਆਪਣੇ ਪਵਿੱਤਰ ਪਾਕ ਸਵਰਗ ਦੂਤਾਂ ਦੇ ਨਾਲ ਅੰਧਕਾਰ ਦੀਆਂ ਸਭ ਤਾਕਤਾਂ ਨੂੰ, ਸਭ ਬੰਧਨਾਂ ਨੂੰ ਪ੍ਰਭੂ ਜੀ ਤੁਸੀਂ ਸਾਡਿਆਂ ਰਾਹਾਂ ਦੇ ਵਿੱਚੋਂ ਤੋੜਿਆ, ਸਾਡੇ ਉੱਪੜ ਖਾਪੜ ਰਾਹਾਂ ਨੂੰ ਆਪਣੀ ਸਮਰਥਾ ਦੇ ਨਾਲ ਤੁਸੀਂ ਪੱਧਰਿਆਂ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ ਤੁਸੀਂ ਰਾਤ ਭਰ ਵੀ ਸਾਨੂੰ ਸੰਭਾਲਿਆ, ਮਿੱਠੀ ਅਤੇ ਪਿਆਰੀ ਨੀਂਦ ਦੇ ਕੇ, ਔਰ ਪ੍ਰਭੂ ਜੀ ਅੱਜ ਤੁਸੀਂ ਆਪਣੇ ਵਾਅਦੇ ਦੇ ਅਨੁਸਾਰ ਸਾਨੂੰ ਸਭ ਨੂੰ ਇਸ ਮਿੱਠੀ ਨੀਂਦ ਤੋਂ ਜਗਾਇਆ, ਇਸ ਪਵਿੱਤਰ ਪਾਕ ਦਿਨ ਨੂੰ ਦਿਖਾਇਆ। ਪ੍ਰਭੂ ਜੀ ਇਸ ਦੀ ਰਚਨਾ ਤੁਸੀਂ ਆਪਣੇ ਮਹਾਨ ਹੁਕਮਾਂ ਦੇ ਨਾਲ ਮਹਾਨ ਸ਼ਬਦਾਂ ਦੇ ਦੁਆਰਾ ਕੀਤੀ ਸੀ। ਤੁਹਾਡੇ ਵਚਨ 'ਚ ਲਿਖਿਆ ਧਰਤੀ ਬੇਡੋਲ ਸੀ, ਸੁੰਝੀ ਸੀ, ਸੱਚਮੁੱਚ ਪਰਮੇਸ਼ੁਰ ਤੁਸੀਂ ਆਖਿਆ ਕਿ ਚਾਨਣ ਹੋ ਜਾਏ, ਧਰਤੀ ਦੇ ਉੱਪਰ ਚਾਨਣ ਹੋਇਆ, ਤੁਸੀਂ ਉਸ ਚਾਨਣ ਨੂੰ ਦੇਣ ਆਖਿਆ। ਔਰ ਪਰਮੇਸ਼ੁਰ ਸੱਚਮੁੱਚ ਤੁਸੀਂ ਆਪਣੇ ਹੁਕਮਾਂ ਦੇ ਨਾਲ ਚਾਨਣ ਨੂੰ ਹਨੇਰੇ ਨਾਲੋਂ ਵੱਖਰਿਆਂ ਕੀਤਾ, ਤੁਸੀਂ ਆਪਣੇ ਹੁਕਮਾਂ ਦੇ ਨਾਲ ਪਾਣੀਆਂ ਨੂੰ ਇਕੱਠਿਆਂ ਕੀਤਾ, ਤੁਸੀਂ ਆਪਣੇ ਹੁਕਮਾਂ ਦੇ ਨਾਲ ਧਰਤੀ ਦੇ ਉੱਪਰ ਦੇਖਣ ਵਾਲੀ ਹਰੇਕ ਵਸਤੂ ਜੀਵ ਜੰਤੂ ਪਰਮੇਸ਼ੁਰ ਤੁਸੀਂ ਆਪਣੇ ਹੁਕਮਾਂ ਦੇ ਨਾਲ ਸਾਜੇ, ਔਰ ਇਸ ਸੁੰਦਰ ਸ੍ਰਿਸ਼ਟੀ ਨੂੰ ਪ੍ਰਭੂ ਜੀ ਤੁਸੀਂ ਸਾਡੇ ਲਈ ਸਾਜਿਆ ਤਾਂ ਜੋ ਅਸੀਂ ਇਸ ਵਿੱਚ ਵਾਸ ਕਰ ਸਕੀਏ। ਇਸ ਦਿਨ ਦੇ ਦੁਆਰਾ ਪ੍ਰਭੂ ਅਸੀਂ ਤੁਹਾਡੀ ਸਮਰਥਾ ਨੂੰ ਦੇਖ ਰਹੇ ਹਾਂ ਕਿ ਤੁਹਾਡਾ ਆਤਮਾ ਅੱਜ ਵੀ ਸਾਡੇ ਜੀਵਨਾਂ 'ਚ ਕੰਮ ਕਰ ਰਿਹਾ ਹੈ। ਬਹੁਤ ਸਾਰੇ ਲੋਕ ਇਸ ਸੁੰਦਰ ਅਤੇ ਪਵਿੱਤਰ ਦਿਨ ਦਾ ਆਨੰਦ ਨਹੀਂ ਮਾਣ ਸਕੇ, ਪਰ ਪ੍ਰਭੂ ਜੀ ਤੁਸੀਂ ਆਪਣੀ ਵੱਡੀ ਕਿਰਪਾ ਨੂੰ, ਵੱਡੀ ਦਇਆ ਨੂੰ ਸਾਡੇ ਉੱਪਰ ਪ੍ਰਗਟ ਕੀਤਾ, ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦਾ ਪਰਮੇਸ਼ੁਰ ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ, ਤੂੰ ਮੇਰੀ ਚਟਾਨ ਹੈ, ਤੁਸੀਂ ਸਾਡੇ ਮਸਤਕ ਨੂੰ ਹਮੇਸ਼ਾ ਉੱਚਿਆਂ ਕਰਦੇ ਹੋ, ਸਾਨੂੰ ਕਦੇ ਵੀ ਪੂਛ ਨਹੀਂ ਠਹਿਰਾਉਂਦੇ, ਸਿਰ ਠਹਿਰਾਉਂਦੇ ਜੇ ਸਭ ਜਾਤੀਆਂ ਦੇ ਨਾਲੋਂ। ਪ੍ਰਭੂ ਤੁਸੀਂ ਸਾਨੂੰ ਉੱਚਿਆਂ ਕਰਕੇ ਸਾਡੀ ਸ਼ਰਮਿੰਦਗੀ ਨੂੰ ਸਾਥੋਂ ਦੂਰ ਕਰਦੇ ਹੋ। ਮੇਰੇ ਮਹਾਨ ਪਰਮੇਸ਼ੁਰ ਇਹਨਾਂ ਸ਼ਬਦਾਂ ਦੇ ਦੌਰਾਨ ਤੁਹਾਡੇ ਨਾਮ ਦੀ ਮੈਂ ਜਿੰਨੀ ਵੀ ਮਹਿਮਾ, ਜਿੰਨੀ ਵੀ ਵਡਿਆਈ ਕਰਾਂ ਪ੍ਰਭੂ ਜੀ ਉਹ ਘੱਟ ਹੈ, ਪਰ ਤੁਹਾਡੇ ਉਪਕਾਰ ਅਤੇ ਤੁਹਾਡੀ ਦਇਆ ਅਤਿ ਵਧੀਕ ਹੈ ਸਾਡਿਆਂ ਜੀਵਨਾਂ ਦੇ ਵਿੱਚ। ਮੇਰੇ ਮਹਾਨ ਪਰਮੇਸ਼ੁਰ ਜੀ ਸੱਚਮੁੱਚ ਅਸੀਂ ਅੱਜ ਤੁਹਾਡੇ ਕੋਲੋਂ ਪ੍ਰਭੂ ਮਾਫ਼ੀ ਮੰਗਦੇ ਹਾਂ, ਅਗਰ ਬੀਤੇ ਸਮੇਂ 'ਚ ਅਸੀਂ ਤੁਹਾਡੇ ਕਲਾਮ ਦੇ ਵਿਰੁੱਧ ਕਿਸੇ ਤਰ੍ਹਾਂ ਦੀ ਕੋਈ ਬਦੀ, ਕੋਈ ਅਪਰਾਧ ਜਾਂ ਕੋਈ ਗੁਨਾਹ ਕਰ ਬੈਠੇ ਹੋਈਏ ਪ੍ਰਭੂ, ਜਿਸ ਤੋਂ ਅਸੀਂ ਅਣਜਾਣ ਹੋਈਏ। ਤੁਹਾਡੇ ਵਚਨ 'ਚ ਲਿਖਿਆ ਸੱਚਮੁੱਚ ਜੋ ਲੋਕ ਮੂੰਹ ਤੋਂ ਅੰਗੀਕਾਰ ਕਰਕੇ ਆਪਣੇ ਹਰੇਕ ਪਾਪ ਦਾ ਪਸ਼ਚਾਤਾਪ ਕਰ ਲੈਂਦੇ ਹਨ, ਬੁਰਿਆਈ ਨੂੰ ਛੱਡ ਦਿੰਦੇ ਹਨ, ਇਕਰਾਰ ਕਰਦੇ ਹਨ ਕਿ ਯਿਸੂ ਮੇਰੇ ਪ੍ਰਭੂ ਆ, ਉਹ ਮੇਰੇ ਲਈ ਧਰਤੀ ਦੇ ਉੱਪਰ ਆਏ, ਉਹ ਮੇਰੇ ਲਈ ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਪ੍ਰਭੂ ਜੀ ਤੁਸੀਂ ਆਪਣੇ ਪਵਿੱਤਰ ਪਾਕ ਲਹੂ ਨੂੰ ਸਾਡੇ ਲਈ ਬਹਾਇਆ ਤਾਂ ਜੋ ਸਾਡੀਆਂ ਗਲਤੀਆਂ ਗੁਨਾਹ ਮਾਫ਼ ਹੋ ਸਕਣ। ਔਰ ਪਰਮੇਸ਼ੁਰ ਸੱਚਮੁੱਚ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਪਵਿੱਤਰ ਲਹੂ ਨੂੰ ਬਹਾ ਕੇ ਸਾਨੂੰ ਮਾਫ਼ ਕੀਤਾ, ਔਰ ਇਹ ਨਵਾਂ ਜੀਵਨ ਦਿੱਤਾ। ਇਸ ਜੀਵਨ ਨੂੰ ਪ੍ਰਭੂ ਅਸੀਂ ਤੁਹਾਡੇ ਪਵਿੱਤਰ ਪਾਕ ਹੱਥਾਂ 'ਚ ਸੌਂਪਦੇ ਹਾਂ, ਪ੍ਰਾਰਥਨਾ ਕਰਦੇ ਹਾਂ ਤੁਹਾਡੇ ਅੱਗੇ ਕਿ ਅਸੀਂ ਦੁਬਾਰਾ ਕਦੇ ਵੀ ਉਸ ਪਾਪ ਦੀ ਗੁਲਾਮੀ ਦੇ ਵਿੱਚ ਨਾ ਜਾਈਏ ਜਿਸ ਗੁਲਾਮੀ 'ਚੋਂ ਪ੍ਰਭੂ ਤੁਸੀਂ ਸਾਨੂੰ ਕੱਢਿਆ ਹੈ। ਔਰ ਪ੍ਰਭੂ ਜੀ ਸੱਚਮੁੱਚ ਜੋ ਲੋਕ ਅਜੇ ਵੀ ਪਾਪ 'ਚ, ਨਸ਼ਿਆਂ 'ਚ, ਵਿਭਿਆਚਾਰੀ 'ਚ, ਬੁਰਿਆਈ 'ਚ ਡੁੱਬੇ ਹੋਏ ਹਨ, ਜਿਸ ਤਰ੍ਹਾਂ ਪ੍ਰਭੂ ਤੁਸੀਂ ਸਾਡੀ ਚੋਣ ਕੀਤੀ, ਸਾਨੂੰ ਚੁਣਿਆ, ਧਰਤੀ ਦੇ ਉੱਪਰ ਹਰੇਕ ਜਨ ਬਚਾਇਆ ਜਾਏ ਯਿਸੂ ਮਸੀਹ ਦੇ ਜ਼ਿੰਦਾ ਅਤੇ ਸਮਰਥੀ ਨਾਮ ਦੇ ਵਿੱਚ, ਔਰ ਪ੍ਰਭੂ ਤੁਸੀਂ ਬਚਾ ਚੁੱਕੇ ਜੇ। ਖੁਦਾ ਬਾਪ ਅਸੀਂ 'ਚ ਸਭ ਮਿਲ ਕੇ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ,
ਅੱਜ ਜੋ ਵੀ ਲੋਕ ਪੂਰੇ ਵਿਸ਼ਵਾਸ ਦੇ ਦੌਰਾਨ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਹਨ ਜਾਂ ਇਸ ਪ੍ਰਾਰਥਨਾ ਨੂੰ ਇੱਕ ਮਨ ਇੱਕ ਚਿੱਤ ਲਾ ਕੇ ਸੁਣ ਰਹੇ ਹਨ, ਹਰੇਕ ਦੇ ਜੀਵਨ ਦੇ ਲਈ ਪ੍ਰਭੂ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਕਿ ਅੱਜ ਤੁਹਾਡਾ ਆਤਮਾ ਇਸ ਪ੍ਰਾਰਥਨਾ ਦੇ ਦੌਰਾਨ ਇਹਨਾਂ ਦੇ ਹਰੇਕ ਡਰ ਨੂੰ ਖਤਮ ਕਰੇ। ਜੋ ਵੀ ਪਰਮੇਸ਼ੁਰ ਸੱਚਮੁੱਚ ਡਾਕਟਰਾਂ ਨੇ ਇਹਨਾਂ ਦੇ ਅੰਦਰ ਡਰ ਨੂੰ ਪੈਦਾ ਕੀਤਾ, ਜੋ ਵੀ ਵਕੀਲਾਂ ਨੇ ਇਹਨਾਂ ਦੇ ਅੰਦਰ ਡਰ ਨੂੰ ਪੈਦਾ ਕਰਤਾ ਹੈ, ਸੱਚਮੁੱਚ ਮੈਂ ਪ੍ਰਾਰਥਨਾ ਕਰਦਾ ਕਿ ਪਰਮੇਸ਼ੁਰ ਤੁਹਾਡਾ ਆਤਮਾ ਇਹਨਾਂ ਦੇ ਅੰਦਰ ਦੇ ਡਰ ਨੂੰ ਖਤਮ ਕਰੇ। ਜੋ ਵੀ ਡਾਕਟਰ ਨੇ ਇਹਨਾਂ ਨੂੰ ਬੋਲਿਆ ਕਿ ਇਹ ਬਿਮਾਰੀ, ਇਹ ਹਾਲਾਤ, ਇਹ ਕੈਂਸਰ ਕਦੇ ਵੀ ਖਤਮ ਨਹੀਂ ਹੋ ਸਕਦੀ, ਜਿਸ ਕਾਰਨ ਇਹਨਾਂ ਦੇ ਅੰਦਰ ਡਰ ਆਇਆ ਹੈ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਕਿ ਪਰਮੇਸ਼ੁਰ ਸੱਚਮੁੱਚ ਅੱਜ ਤੁਹਾਡਾ ਆਤਮਾ ਇਹਨਾਂ ਦੇ ਅੰਦਰ ਦੇ ਡਰ ਨੂੰ ਖਤਮ ਕਰੇ, ਕਿਉਂ ਜੋ ਤੁਹਾਡੇ ਵਚਨ ਜ਼ਬੂਰ 107 ਦੀ 20 ਦੇ ਵਿੱਚ ਲਿਖਿਆ, ਉਹ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਨੂੰ ਤਬਾਹੀ ਤੋਂ ਬਚਾਉਂਦਾ ਹੈ। ਪਰਮੇਸ਼ੁਰ ਸੱਚਮੁੱਚ ਤੁਸੀਂ ਆਪਣੇ ਵਚਨ ਦੇ ਦੌਰਾਨ ਹੀ ਇਨਸਾਨ ਦੇ ਅੰਦਰੋਂ ਪ੍ਰਭੂ ਜੀ ਡਰ ਨੂੰ ਖਤਮ ਕਰ ਦਿਓ। ਮੈਂ ਪ੍ਰਾਰਥਨਾ ਕਰਦਾ ਕਿ ਪਰਮੇਸ਼ੁਰ ਸੱਚਮੁੱਚ ਤੁਹਾਡੇ ਪਵਿੱਤਰ ਵਚਨ ਇਹਨਾਂ ਦੇ ਅੰਦਰ, ਇਹਨਾਂ ਦੇ ਹਿਰਦਿਆਂ ਦੇ ਅੰਦਰ ਠਹਿਰ ਜਾਣ। ਤੁਹਾਡੇ ਵਚਨ ਅਫੀਸੀਆਂ 6:13 ਦੇ ਵਿੱਚ ਲਿਖਿਆ, ਇਸ ਕਾਰਨ ਤੁਸੀਂ ਪਰਮੇਸ਼ੁਰ ਦੇ ਸਾਰੇ ਸ਼ਸਤਰ ਬਸ਼ਤਰ ਲੈ ਲਵੋ ਕਿ ਤੁਸੀਂ ਬੁਰੇ ਦਿਨਾਂ ਵਿੱਚ ਸਾਹਮਣਾ ਕਰ ਸਕੋ ਅਤੇ ਸਭ ਕੁਝ ਮੁਕਾ ਕੇ ਖਲੋ ਸਕੋ। ਸੱਚਮੁੱਚ ਪਰਮੇਸ਼ੁਰ ਤੁਹਾਡੇ ਵਚਨ ਇਹਨਾਂ ਦੇ ਹਿਰਦਿਆਂ ਦੇ ਅੰਦਰ ਠਹਿਰ ਜਾਣ ਤਾਂ ਜੋ ਪਰਮੇਸ਼ੁਰ ਇਹ ਹਰ ਇੱਕ ਹਾਲਾਤ ਦਾ, ਹਰ ਇੱਕ ਪ੍ਰਸਥਿਤੀ ਦਾ ਸਾਹਮਣਾ ਕਰ ਸਕਣ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ ਕਿ ਸੱਚਮੁੱਚ ਦਾਊਦ ਨੇ ਆਪਣੇ ਡਰ ਨੂੰ ਖਤਮ ਕਰਕੇ, ਔਰ ਪਰਮੇਸ਼ੁਰ ਸੱਚਮੁੱਚ ਜਦ ਵੀ ਉਹ ਗੋਲੀਅਤ ਵੱਲ ਨੂੰ ਵਧਿਆ ਸੀ ਉਹਨੇ ਆਪਣੇ ਡਰ ਨੂੰ ਖਤਮ ਕੀਤਾ ਸੀ। ਔਰ ਤੁਹਾਡਾ ਵਚਨ ਬਿਆਨ ਕਰਦਾ ਹੈ ਕਿ ਸੱਚਮੁੱਚ ਉਸਨੇ ਗੋਲੀਅਤ ਨੂੰ ਹਰਾ ਦਿੱਤਾ, ਕਿਉਂ ਜੋ ਪਰਮੇਸ਼ੁਰ ਜੋ ਲੋਕ ਆਪਣੇ ਅੰਦਰ ਦੇ ਡਰ ਨੂੰ ਹਮੇਸ਼ਾ ਖਤਮ ਕਰ ਲੈਂਦੇ ਹਨ, ਸੱਚਮੁੱਚ ਆਪਣੇ ਕੋਲੋਂ ਦੂਰ ਰੱਖਦੇ ਹਨ, ਕਦੇ ਵੀ ਹਾਲਾਤ ਤੋਂ ਡਰਦੇ ਨਹੀਂ। ਤੁਹਾਡੇ ਵਚਨ ਦੇ ਵਿੱਚ ਲਿਖਿਆ ਜਿਸ ਤਰ੍ਹਾਂ ਦਾਊਦ ਨੇ ਉਸ ਹਾਲਾਤ ਨੂੰ ਖਤਮ ਕੀਤਾ, ਇਹ ਤੁਹਾਡੇ ਲੋਕ ਵੀ ਅੱਜ ਆਪਣੇ ਹਾਲਾਤਾਂ ਨੂੰ ਖਤਮ ਕਰ ਲੈਣਗੇ ਯਿਸੂ ਦੇ ਨਾਮ ਦੇ ਵਿੱਚ। ਔਰ ਪਰਮੇਸ਼ੁਰ ਸੱਚਮੁੱਚ ਤੁਹਾਡੇ ਵਚਨ ਯਸ਼ਾਇਆ 41:10 ਦੇ ਵਿੱਚ ਲਿਖਿਆ, ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਨਾ ਕਾਬਰ, ਮੈਂ ਤੇਰਾ ਪਰਮੇਸ਼ੁਰ ਜੋ ਹਾਂ, ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਹਾਂ ਮੈਂ ਤੇਰੀ ਸਹਾਇਤਾ ਕਰਾਂਗਾ, ਹਾਂ ਮੈਂ ਤੈਨੂੰ ਆਪਣੇ ਫਤਿਹਮੰਦ ਸਜੇ ਹੱਥ ਦੇ ਨਾਲ ਸੰਭਾਲਾਂਗਾ। ਪਰਮੇਸ਼ੁਰ ਸੱਚਮੁੱਚ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲਦੇ ਹੋ, ਖੁਦਾ ਬਾਪ ਤੁਸੀਂ ਉਹਨਾਂ ਨੂੰ ਸੰਭਾਲਦੇ ਹੋ ਜੋ ਲੋਕ ਕਦੇ ਵੀ ਹਾਲਾਤਾਂ ਤੋਂ, ਪਰੇਸ਼ਾਨੀਆਂ ਤੋਂ ਨਹੀਂ ਡਰਦੇ। ਖੁਦਾ ਬਾਪ ਕਿਉਂ ਜੋ ਤੁਹਾਡਾ ਵਚਨ ਦੱਸਦਾ ਹੈ ਕਿ ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ। ਪਰਮੇਸ਼ੁਰ ਤੁਸੀਂ ਆਪਣੇ ਬੱਚਿਆਂ ਦੇ ਅੰਗ ਔਰ ਸੰਗ ਰਹਿੰਦੇ ਹੋ ਹਮੇਸ਼ਾ, ਔਰ ਇਹ ਤੁਹਾਡੇ ਵਚਨ ਹਨ, ਇਹ ਤੁਹਾਡੇ ਵਾਅਦੇ ਹਨ। ਔਰ ਮੇਰੀ ਜ਼ਿੰਦਾ ਪਰਮੇਸ਼ੁਰ ਜੀ ਤੁਹਾਡੇ ਵਚਨ ਦੇ ਵਿੱਚ ਲਿਖਿਆ, ਸਦਰਕ ਮੇਸ਼ਕ ਅਬਦਨਗੋ ਨੂੰ ਬਲ ਦੀ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ, ਪਰ ਪਰਮੇਸ਼ੁਰ ਉਹਨਾਂ ਨੇ ਕੇਵਲ ਸੱਚਮੁੱਚ ਤੁਹਾਡਾ ਹੀ ਪੈਰ ਰੱਖਿਆ, ਕਦੇ ਵੀ ਸੱਚਮੁੱਚ ਉਹ ਪਾਪ ਨਹੀਂ ਕੀਤਾ ਜੋ ਤੁਹਾਡੇ ਵਿਰੁੱਧ ਸੱਚਮੁੱਚ ਮੇਰੇ ਜ਼ਿੰਦਾ ਪਰਮੇਸ਼ੁਰ ਸੀ। ਤੁਹਾਡੇ ਵਚਨ 'ਚ ਲਿਖਿਆ ਉਹਨਾਂ ਨੇ ਆਪਣੇ ਡਰ ਨੂੰ ਖਤਮ ਕਰਕੇ ਸੱਚਮੁੱਚ ਉਹ ਬਲ ਦੀ ਭੱਠੀ ਦੇ ਵਿੱਚ ਖੁਦਾ ਬਾਪ ਚਲੇ ਗਏ, ਪਰ ਤੁਹਾਡਾ ਵਚਨ ਦੱਸਦਾ ਹੈ ਕਿ ਤੁਹਾਡਾ ਆਤਮਾ ਉੱਥੇ ਵੀ ਉਹਨਾਂ ਨੂੰ ਬਚਾਉਣ ਦੇ ਲਈ ਆ ਗਿਆ। ਔਰ ਪਰਮੇਸ਼ੁਰ ਸੱਚਮੁੱਚ ਜੋ ਲੋਕ ਆਪਣੇ ਡਰ ਨੂੰ ਖਤਮ ਕਰਕੇ ਸੱਚਮੁੱਚ ਪਰਮੇਸ਼ੁਰ ਤੁਹਾਡੇ ਰਾਹਾਂ ਵੱਲ ਵੱਧਦੇ ਹਨ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਉਹ ਹਰ ਇੱਕ ਹਾਲਾਤ ਦਾ ਸੱਚਮੁੱਚ ਸਾਹਮਣਾ ਕਰਨ ਵਾਲੇ ਬਣ ਚੁੱਕੇ ਹਨ, ਕਿਉਂ ਜੋ ਪਰਮੇਸ਼ੁਰ ਤੁਹਾਡੇ ਵਚਨ 2 ਤਿਮੋਥੀ 1:7 ਦੇ ਵਿੱਚ ਲਿਖਿਆ, ਕਿਉਂ ਜੋ ਪਰਮੇਸ਼ੁਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਸਗੋਂ ਸਮਰਥ ਅਤੇ ਪ੍ਰੇਮ ਅਤੇ ਸੰਜਮ ਦਾ ਆਤਮਾ ਦਿੱਤਾ ਹੈ। ਤੁਸੀਂ ਸਾਨੂੰ
ਪਰਮਾਤਮਾ ਦਿੱਤਾ ਜੋ ਸਾਮਰਥੀ ਹੈ, ਜੋ ਲੋਕ ਪਰਮੇਸ਼ੁਰ ਸੱਚਮੁੱਚ ਫੋਰਨ ਦੇ ਵਿੱਚ ਹਨ, ਜੋ ਲੋਕ ਸੱਚਮੁੱਚ ਡਿਪੋਰਟ ਹੋਣ ਤੋਂ ਡਰ ਰਹੇ ਹਨ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਕਿ ਪਰਮੇਸ਼ੁਰ ਉਹਨਾਂ ਦਾ ਡਰ ਉਹਨਾਂ ਦੇ ਅੰਦਰੋਂ ਖਤਮ ਹੋ ਜਾਏ ਯੀਸ਼ੂ ਦੇ ਨਾਮ 'ਚ। ਜੋ ਲੋਕ ਸੱਚਮੁੱਚ ਮੇਰੇ ਮਹਾਨ ਪਰਮੇਸ਼ੁਰ ਜੀ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚ ਫਸੇ ਹੋਏ ਹਨ, ਜਿਨ੍ਹਾਂ ਦੇ ਅੰਦਰ ਡਰ ਹੈ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਕਿ ਸੱਚਮੁੱਚ ਉਹ ਲੋਕ ਮੂੰਹ ਤੋਂ ਅੱਜ ਅੰਗੀਕਾਰ ਕਰਨ ਔਰ ਪਰਮੇਸ਼ੁਰ ਆਪਣੇ ਅੰਦਰ ਦੇ ਡਰ ਨੂੰ ਖਤਮ ਕਰਨ ਔਰ ਤੁਹਾਡਾ ਆਤਮਾ ਉਹਨਾਂ ਦੀ ਮਦਦ ਅਤੇ ਸਹਾਇਤਾ ਕਰੇ। ਔਰ ਪਰਮੇਸ਼ੁਰ ਤੁਸੀਂ ਕਰ ਚੁੱਕੇ ਜੀ ਮੇਰੀ ਜ਼ਿੰਦਾ ਪਰਮੇਸ਼ੁਰ। ਜੋ ਲੋਕ ਬਿਮਾਰ ਹਨ, ਬਿਮਾਰੀਆਂ ਕਾਰਨ ਆਪਣੇ ਅੰਦਰ ਡਰ ਨੂੰ ਰੱਖੀ ਬੈਠੇ ਹਨ, ਸੱਚਮੁੱਚ ਮੇਰਾ ਵਿਸ਼ਵਾਸ ਹੈ ਉਹ ਡਰ ਇਹਨਾਂ ਦੇ ਅੰਦਰੋਂ ਅੱਜ ਖਤਮ ਹੋ ਚੁੱਕਾ ਹੈ। ਜੋ ਲੋਕ ਆਮੀਨ ਬੋਲ ਰਹੇ ਹਨ ਜਾਂ ਆਮੀਨ ਲਿਖ ਰਹੇ ਹਨ, ਉਹ ਹਮੇਸ਼ਾ ਹਮੇਸ਼ਾ ਦੇ ਲਈ ਨਿਡਰ ਲੋਕ ਬਣ ਚੁੱਕੇ ਹਨ ਯੀਸ਼ੂ ਦੇ ਨਾਮ 'ਚ। ਔਰ ਮੇਰੇ ਮਹਾਨ ਪਰਮੇਸ਼ੁਰ ਜੀ ਸੱਚਮੁੱਚ ਜੋ ਲੋਕ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਹਨ, ਤੁਹਾਡੀ ਰਾਜ ਦੀ ਸੇਵਾ ਦੇ ਕੰਮਾਂ ਨੂੰ ਪਰਮੇਸ਼ੁਰ ਜੀ ਅੱਗੇ ਵਧਾਉਂਦੇ ਹਨ, ਤੁਸੀਂ ਕਿਹਾ ਮਸੀਹ 'ਚ ਕੀਤੀ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਵੇਗੀ। ਤੁਸੀਂ ਇਹਨਾਂ ਦੀ ਕੀਤੀ ਮਿਹਨਤ ਦਾ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਬੱਚਿਆਂ ਨੂੰ ਬਹੁਤ ਤਾਜ ਦੇ ਨਾਲ ਫਲ ਦੇ ਚੁੱਕੇ ਹੋ ਯੀਸ਼ੂ ਦੇ ਨਾਮ 'ਚ। ਔਰ ਪਰਮੇਸ਼ੁਰ ਜੋ ਲੋਕ ਇਸ ਪ੍ਰਾਰਥਨਾ ਦੇ ਦੌਰਾਨ ਆਪਣੀ ਕਮਾਈ ਦੇ ਵਿੱਚੋਂ ਬੀਜ ਨੂੰ, ਦਸਵੰਧ ਨੂੰ ਤੁਹਾਡੇ ਰਾਜ ਲਈ ਬੀਜ ਰਹੇ ਹਨ, ਪਰਮੇਸ਼ੁਰ ਜੀ ਇੱਕ ਇਨਸਾਨ ਸੱਚਮੁੱਚ ਇਹਨਾਂ ਦੇ ਬੀਜ ਨੂੰ ਨਹੀਂ ਜਾਣਦਾ, ਪਰ ਤੁਹਾਡਾ ਆਤਮਾ ਜਾਣਦਾ ਹੈ ਬੀਜ ਕਿਸ ਕਮਾਈ ਦੇ ਵਿੱਚੋਂ ਆਇਆ ਹੈ, ਸੱਚਮੁੱਚ ਇਹਨਾਂ ਨੇ ਕਿਸ ਹੱਥਾਂ ਦੇ ਨਾਲ ਬੀਜਿਆ ਹੈ, ਕਿਸ ਮਨ ਦੇ ਨਾਲ ਬੀਜਿਆ ਹੈ। ਸੱਚਮੁੱਚ ਤੁਸੀਂ ਇਹਨਾਂ ਦੇ ਹੱਥਾਂ ਦੇ ਕੰਮਾਂ ਦੇ ਉੱਪਰ ਬਰਕਤ ਦੇ ਚੁੱਕੇ ਹੋ, ਸੱਚਮੁੱਚ ਇਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੀ ਬੁੱਧ ਦੇ ਚੁੱਕੇ ਹੋ, ਸਮਰਥਾ ਦੇ ਚੁੱਕੇ ਹੋ। ਔਰ ਜਿਸ ਕਮਾਈ ਦੇ ਵਿੱਚੋਂ ਆਇਆ ਦੁਸ਼ਟ ਕਦੇ ਵੀ ਉਸ ਕਮਾਈ ਨੂੰ ਨਸ਼ਿਆਂ ਦੇ ਵਿੱਚ, ਬਿਮਾਰੀਆਂ ਦੇ ਵਿੱਚ, ਫਜ਼ੂਲ ਖਰਚੀ ਦੇ ਵਿੱਚ ਨਹੀਂ ਉਡਾਏਗਾ। ਤੁਹਾਡੇ ਸਵਰਗ ਦੂਤ ਇਹਨਾਂ ਦੀ ਕਮਾਈ ਦੀ ਰਾਖੀ ਕਰਨੇ ਯੀਸ਼ੂ ਦੇ ਨਾਮ 'ਚ। ਤੁਸੀਂ ਕਿਹਾ ਦਓਗੇ ਤਾਂ ਦਿੱਤਾ ਜਾਵੇਗਾ, ਇਹਨਾਂ ਨੇ ਦਿੱਤਾ ਹੈ ਔਰ ਇਹ ਵੱਢਣ ਦੇ ਹੱਕਦਾਰ ਹਨ ਯੀਸ਼ੂ ਦੇ ਨਾਮ 'ਚ। ਔਰ ਪ੍ਰਭੂ ਜੋ ਲੋਕ ਪੜ੍ਹਾਈ ਲਈ, ਕੰਮਾਂ ਲਈ, ਘਰਾਂ ਤੋਂ ਨਿਕਲ ਰਹੇ ਹਨ ਰਸਤਿਆਂ 'ਚ, ਮੈਂ ਪ੍ਰਾਰਥਨਾ ਕਰਦਾ ਕਿ ਉਹ ਸਹੀ ਸਲਾਮਤ ਆਪਣੇ ਘਰਾਂ 'ਚ ਵਾਪਸ ਆਉਣ। ਧੰਨਵਾਦ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ, ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੇਨ।